14 ਸਾਲ ਪਹਿਲਾਂ ਮੈਲਬਨ ਦੇ ਵਿੱਚ ਕ੍ਰਿਕਟ ਦੀਆਂ ਸਿਰਫ 4-5 ਟੀਮਾਂ ਹੁੰਦੀਆਂ ਸੀਗੀਆਂ। ਜਿੰਨੇ ਵੀ ਕਲੱਬ ਸੀ ਸਾਰੇ ਗੋਰਿਆਂ ਨਾਲ ਭਰੇ ਹੋਏ, ਤੇ ਸਾਡੇ ਦੇਸੀਆਂ ਲਈ ਤਾਂ ਜਗ੍ਹਾ ਹੀ ਨਹੀਂ ਸੀ। ਤੇ ਹੁਣ ਸਮਾਂ ਕੀ ਆ ਗਿਆ, ਗੋਰੇ ਲੱਭਦੇ ਨਹੀਂ ਪਏ ਕਲੱਬਾਂ ਦੇ ਵਿੱਚ, ਸਾਰੇ ਦੇਸੀ ਆ ਗਏ ਨੇ। ਤੇ ਕ੍ਰਿਕਟ ਦੀ ਡਿਮਾਂਡ ਇੰਨੀ ਕੁ ਜ਼ਿਆਦਾ ਹੋ ਗਈ ਹੈ, ਤੇ ਫਿਰ ਸਮਾਨ ਵੀ ਉਹਨਾਂ ਚਾਹੀਦਾ। ਉਸ ਸਮਾਨ ਦੇ ਲਈ ਸਾਡੇ ਯਾਰਾਂ ਦੋਸਤਾਂ ਨੇ ਇੱਕ ਸ਼ਾਪ ਖੋਲ੍ਹੀ ਆ ਵੋਲਰ ਦੇ ਏਰੀਏ ਦੇ ਵਿੱਚ, ਐਪਿੰਗ ਦੇ ਏਰੀਏ ਵਿੱਚ, ਓਹਨ ਰੋਡ ਤੇ। ਬਾਕੀ ਇਨਫੋਰਮੇਸ਼ਨ ਆਪਾਂ ਐਡਰੈਸ ਇਹਨਾਂ ਤੋਂ ਲੈ ਲੈਂਦੇ ਹਾਂ। ਆ ਜਾਓ ਸਨੀ ਜੀ, ਆਇਓ ਮਾੜਾ ਜਿਹਾ, ਸਾਡੇ ਚਾਹੁਣ ਵਾਲਿਆਂ ਨੂੰ ਦੱਸੋ ਇਹ ਸ਼ੌਪ ਦਾ ਐਡਰੈਸ ਕੀ ਆ। ਇਹਦਾ ਐਡਰੈਸ ਹੈ ਜੀ 143 ਓਹਨਸ ਰੋਡ, ਓਹਨਸ ਰੋਡ ਐਪਿੰਗ। ਤੇ ਹੁਣ ਆਪਾਂ ਥੋੜ੍ਹੀ ਸ਼ੌਪ ਦੀ ਹੋਰ ਜਾਣਕਾਰੀ ਦਿੰਦੇ, ਇੱਥੇ ਮਿਲਦਾ ਕੀ ਆ। ਇੰਨੇ ਟਾਈਮਾਂ ਬਾਅਦ ਸਾਡੇ ਦੇਸੀਆਂ ਨੇ ਕਲੱਬਾਂ ਦੇ ਕਬਜ਼ੇ ਕੀਤੇ ਨੇ, ਤੇ ਫਿਰ ਸਮਾਨ ਵੀ ਓਨਾ ਕੀ ਚਾਹੀਦਾ। ਇਹਨਾਂ ਦੀ ਸ਼ੌਪ ਦਾ ਨਾਂ ਹੈਗਾ ਨਿਸਕ, ਤੇ ਸਾਰਾ ਸਮਾਨ ਨਿਸਕ ਦਾ ਮਿਲੂਗਾ। ਅਗਰ ਤੁਸੀਂ ਕੋਈ ਹੋਰ ਵੀ ਬ੍ਰਾਂਡ ਲੈਣਾ ਉਹ ਵੀ ਉਪਲਬਧ ਕਰਾ ਦੇਣਗੇ ਤੁਹਾਨੂੰ। ਗਲਵਸ ਤੋਂ ਲੈ ਕੇ ਰਬੜ ਬੈਂਡ ਤੋਂ ਲੈ ਕੇ ਬੈਟ ਤੋਂ ਲੈ ਕੇ ਹੈਲਮਟ ਤੋਂ ਲੈ ਕੇ ਪੈਡਾਂ ਤੋਂ ਲੈ ਕੇ ਵਰਦੀਆਂ ਬਣਾਉਂਦੇ ਨੇ ਕਸਟਮਾਈਜ਼। ਤੁਸੀਂ ਆਪਣੀ ਟੀਮ ਦਾ ਲੋਗੋ ਨਾਂ ਸਭ ਕੁਝ ਪ੍ਰਿੰਟ ਕਰਵਾ ਸਕਦੇ ਹੋ, ਆਪਣੇ ਸਿਰ ਦੇ ਸਾਈਜ਼ ਦੇ ਮੁਤਾਬਕ ਹੈਲਮਟ ਬਣਾ ਸਕਦੇ ਹੋ। ਆਹ ਸਾਡੇ ਅੰਗਰੇਜ਼ ਨੇ ਇੱਥੋਂ ਦੇ, ਤੁਸੀਂ ਮਾੜੇ ਅੰਗਰੇਜ਼ੀ ਵੀ ਦੱਸ ਦਿਓ ਕੀ ਕੀ ਵਿਕਦਾ ਸਮਾਨ 'ਚ। ਕਸਟਮ ਕ੍ਰਿਕਟ ਬੈਟਸ, ਕਸਟਮ ਕਲੋਥਿੰਗ, ਕਸਟਮ ਐਨੀਥਿੰਗ ਕ੍ਰਿਕਟ ਰੈਲੀ। ਕ੍ਰਿਕਟਰ ਕਸਟਮ ਨਹੀਂ ਬਣਾ ਸਕਦੇ, ਉਹ ਤੁਹਾਡੇ 'ਚ ਗੁਣ ਹੋਣਾ ਚਾਹੀਦਾ। ਬਾਕੀ ਆਹ ਦੇਖੋ ਇਹਨਾਂ ਦੇ ਬੈਟ ਪਏ ਨੇ, ਇਹਨਾਂ ਦੀ ਕੰਪਨੀ ਦਾ ਨਾਂ, ਤੇ ਆ ਇਹਨਾਂ ਦੀ ਵਰਦੀਆਂ। ਅਗਰ ਤੁਸੀਂ ਤੁਹਾਡਾ ਕੋਈ ਵੀ ਕਲੱਬ ਆ, ਤੁਸੀਂ ਕਲੱਬ ਦੀਆਂ ਆਪਣੀਆਂ ਵਰਦੀਆਂ ਬਣਾਉਣੀਆਂ ਨੇ, ਕੋਈ ਵੀ ਲੋਗੋ ਲਵਾਉਣਾ, ਕੁਆਲਿਟੀ ਵਾਲਾ ਕੱਪੜਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰੋ। ਬਹੁਤ ਕਲੱਬ ਨੇ ਜਿਹੜੇ ਮੈਲਬਨ ਦੇ ਵਿੱਚ ਇਹ ਸਪਲਾਈ ਕਰਦੇ ਨੇ ਕੱਪੜੇ, ਉਹਨਾਂ ਨੂੰ ਚੀਜ਼ਾਂ ਸਪਲਾਈ ਕਰਦੇ ਨੇ। ਇਹਨਾਂ ਕੋਲ ਸਾਰੇ ਸਾਈਜ਼ ਦੇ ਬੈਟ ਪਏ ਨੇ, ਬੱਚਿਆਂ ਦੇ ਲਈ, ਜੂਨੀਅਰ ਦੇ ਲਈ, ਮੁੰਡਿਆਂ ਦੇ ਲਈ, ਕੁੜੀਆਂ ਦੇ ਲਈ ਗਲਵਸ, ਪੈਡਸ, ਕਿੱਟ ਬੈਗਸ ਪਈਆਂ ਨੇ ਇੱਥੇ। ਵੱਡੀਆਂ, ਛੋਟੀਆਂ, ਸੀਨੀਅਰ, ਜੂਨੀਅਰ ਸਾਰੇ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਇਹਨਾਂ ਦੀ ਆਨਲਾਈਨ ਸਟੋਰ ਵੀ ਹੈਗੀ ਆ, ਆਨਲਾਈਨ ਸਟੋਰ ਤੋਂ ਵੀ ਤੁਸੀਂ ਆਰਡਰ ਕਰ ਸਕਦੇ ਹੋ। ਜੇ ਤੁਸੀਂ ਚਿੱਟੀਆਂ ਪੈੜਾਂ ਤੋਂ ਬੋਰ ਹੋ ਚੁੱਕੇ ਹੋ, ਇਹਨਾਂ ਕੋਲ ਰੰਗ ਬਰੰਗੀਆਂ ਵੀ ਨੇ, ਰੰਗ ਬਰੰਗੇ ਕਲਰ ਤੁਹਾਡੀ ਵਰਦੀ ਨਾਲ ਮੈਚ ਕਰਦੀਆਂ। ਆਪਣੇ ਕਲੱਬ ਦੇ ਪ੍ਰੈਜ਼ੀਡੈਂਟ ਨਾਲ ਗੱਲ ਕਰੋ, ਅਗਰ ਤੁਹਾਡੇ ਕਲੱਬ ਨੂੰ ਕਿਸੇ ਤਰ੍ਹਾਂ ਦੀ ਇਕਵਿਪਮੈਂਟ ਦੀ ਲੋੜ ਆ ਤਾਂ ਤੁਸੀਂ ਨਿਸਕ ਵਾਲਿਆਂ ਨਾਲ ਕੰਟੈਕਟ ਕਰੋ, ਤੁਹਾਨੂੰ ਹਰ ਇੱਕ ਤਰ੍ਹਾਂ ਦੀ ਸਪਲਾਈ ਘਰ ਬੈਠੇ ਬੈਠੇ ਮਿਲ ਜੂਗੀ। ਇਹਨਾਂ ਦੀ ਸ਼ੌਪ 'ਤੇ ਇੱਕ ਵਾਰ ਜ਼ਰੂਰ ਆਓ, ਕਿਸੇ ਵੀ ਚੀਜ਼ ਦਾ ਕ੍ਰਿਕਟ ਮੁਤਲਕ ਸਮਾਨ ਜ਼ਰੂਰ ਚਾਹੀਦਾ ਤਾਂ ਇਹਨਾਂ ਨਾਲ ਸੰਪਰਕ ਕਰੋ, ਚੰਗੇ ਰੇਟ 'ਤੇ ਤੁਹਾਨੂੰ ਸਪਲਾਈ ਉਪਲਬਧ ਕਰਾਉਣਗੇ, ਅਤੇ ਤੁਹਾਡੇ ਘਰੇ ਸਮਾਨ ਡਿਲੀਵਰ ਹੋਊਗਾ, ਤੁਹਾਨੂੰ ਆਉਣ ਦੀ ਵੀ ਲੋੜ ਨਹੀਂ। ਤੁਸੀਂ ਆਨਲਾਈਨ ਸਿਲੈਕਟ ਕਰ ਸਕਦੇ ਹੋ, ਕੋਈ ਨੁਕਸ ਵੀ ਪੈਣ ਦਾ। ਇਹਨਾਂ ਕੋਲ ਸਾਰੇ ਇੰਜੀਨੀਅਰ ਬੈਠੇ ਨੇ ਬੈਟ ਦੀ ਰਿਪੇਅਰ ਕਰਨ ਵਾਲੇ, ਕ੍ਰਿਕਟ ਦਾ ਹਰ ਸਮਾਨ ਦੀ ਤਸੱਲੀ ਬਖਸ਼ ਇਲਾਜ ਕੀਤਾ ਜਾਂਦਾ, ਜਿਹਨੂੰ ਕਹਿੰਦੇ ਨੇ ਬੈਟ ਦਾ ਸਰਜਨ, ਉਹ ਇਹਨਾਂ ਕੋਲ ਬੰਦਾ ਉਪਲਬਧ ਹੈ। ਸੋ ਕ੍ਰਿਕਟ ਦੀ ਹਰ ਇੱਕ ਸਮੱਸਿਆ ਦਾ ਹੱਲ ਤੁਹਾਨੂੰ ਨਿਸ ਕੋਲ ਮਿਲ ਜਾਣਾ, ਤਾਂ ਇਹਨਾਂ ਨੂੰ ਕੰਟੈਕਟ ਕਰੋ। ਇਹਨਾਂ ਦਾ ਫੋਨ ਨੰਬਰ, ਇਹਨਾਂ ਦੀ ਡਿਟੇਲ ਸਾਰੀ ਮੈਂ ਉੱਪਰ ਜਿਹੜੀ ਪੱਟੀ ਚੱਲ ਰਹੀ ਹੈ ਉਹਦੇ ਵਿੱਚ ਲਿਖ ਦਿੱਤੀ ਹੈ, ਤਾਂ ਇਹਨਾਂ ਨਾਲ ਸੰਪਰਕ ਕਰੋ। ਦੇਸ਼ ਦੇ ਕਿਸੇ ਵੀ ਕੋਨੇ ਵਿੱਚ ਤੁਹਾਨੂੰ ਸਮਾਨ ਚਾਹੀਦਾ, ਇਹ ਇੱਥੋਂ ਡਿਲੀਵਰ ਕਰ ਦੇਣਗੇ ਸਸਤੇ ਰੇਟਾਂ 'ਤੇ। ਕੰਟੈਕਟ ਕਰੋ ਨਿਸਕ ਵਾਲਿਆਂ ਦੇ ਨਾਲ। ਧੰਨਵਾਦ।